ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਅੰਕਲ ਜੀ, ਤੁਹਾਡਾ ਨਾਂ ਕੀ ਹੈ? ਮੇਰਾ ਨਾਮ ਚਰਨਜੀਤ ਸਿੰਘ ਸਿੱਧੂ ਹੈ ਜੀ। ਓਕੇ, ਤੇ ਤੁਹਾਡਾ ਜਨਮ ਕਦੋਂ ਤੇ ਕਿੱਥੇ ਹੋਇਆ ਸੀ? ਮੇਰਾ ਜਨਮ ਪੰਜਾਬ ਦੇ ਵਿੱਚ ਜ਼ਿਲ੍ਹਾ ਮੋਗਾ 19 ਫਰਵਰੀ 1945 ਚ ਹੋਇਆ। ਓਕੇ, ਤੇ ਤੁਸੀਂ ਕੈਨੇਡਾ ਆਉਣ ਦਾ ਫੈਸਲਾ ਕਿਸ ਤਰ੍ਹਾਂ ਬਣਾਇਆ ਤੇ ਕਦੋਂ ਬਣਾਇਆ? ਕੈਨੇਡਾ ਆਉਣ ਦਾ ਫੈਸਲਾ 1970 ਦੇ ਵਿੱਚ ਮੇਰੇ ਮਾਸੀ ਜੀ ਸਨ ਇੱਥੇ, ਤਾਂ ਉਹਨਾਂ ਨੇ ਕਿਹਾ ਕਿ ਵਿਜ਼ਟਰ ਆਣ ਕੇ ਇੱਥੇ ਅਪਲਾਈ ਕਰ ਸਕਦੇ ਆ। ਉਸ ਟਾਈਮ ਮੈਂ ਜਲੰਧਰ ਲੀਡਰ ਵਾਲਿਆਂ ਦੇ ਕੰਮ ਕਰਦਾ ਸੀ, ਤੇ ਮੈਂ ਉੱਥੋਂ ਪਾਸਪੋਰਟ ਬਣਾ ਕੇ ਤੇ ਫਿਰ ਮੈਂ ਕੈਨੇਡਾ ਆਇਆ ਐਜ਼ ਅ ਵਿਜ਼ਟਰ। ਓਕੇ ਓਕੇ, ਤੇ ਤੁਸੀਂ ਐਜ਼ ਅ ਵਿਜ਼ਿਟਰ ਆਏ ਕੈਨੇਡਾ ਪਹਿਲੀ ਵਾਰੀ, ਤੇ ਤੁਹਾਡੀ ਉਮਰ ਕਿੰਨੀ ਸੀਗੀ ਤਾਂ? ਉਸ ਟਾਈਮ ਮੇਰੀ ਉਮਰ 25 ਸਾਲ ਦੀ ਸੀ ਜੀ। ਮੈਂ ਪਰ ਜਵਾਨੀ ਦੇ ਵਿੱਚ ਸੀ। ਓਕੇ, ਤੇ ਤੁਸੀਂ ਫਿਰ ਸਭ ਤੋਂ ਪਹਿਲਾਂ ਕੈਨੇਡਾ ਕਿਹੜੇ ਸ਼ਹਿਰ ਲੈਂਡ ਕੀਤੇ? ਤੁਸੀਂ ਬਾਈ 에ਅਰ ਆਏ ਸੀਗੇ? ਬਾਈ 에ਅਰ ਵਾਇਆ ਟੋਕੀਓ। ਉਦੋਂ ਸੀਪੀ 에ਅਰ ਚੱਲਦੀ ਸੀ ਜੀ। ਤੇ ਅਸੀਂ ਵੈਨਕੂਵਰ ਤੋਂ ਫਿਰ ਪਲੇਨ ਬਦਲ ਕੇ ਇੱਥੇ ਵਿਕਟੋਰੀਆ ਮੈਂ ਲੈਂਡ ਹੋਇਆ ਸੀ। ਓਕੇ ਓਕੇ, ਤੇ ਜਦੋਂ ਤੁਸੀਂ ਫਿਰ ਲੈਂਡ ਹੋਏ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਜਦੋਂ ਤੁਸੀਂ 에ਅਰਪੋਰਟ ਤੇ ਲੈਂਡ ਹੋਏ, ਤੁਸੀਂ ਬਾਹਰ ਨਿਕਲੇ? ਇਸ ਤਰ੍ਹਾਂ ਮੈਨੂੰ ਬਹੁਤ ਚੰਗਾ ਲੱਗਿਆ। ਪਰ ਪਹਿਲਾਂ ਵੀ ਇੰਡੀਆ ਦੇ ਵਿੱਚ ਵੀ ਮੈਂ ਕਾਫੀ ਤੁਰ ਫਿਰ ਚੁੱਕਿਆ ਸੀ। ਬੰਬੇ, ਕੈਲਕਟਾ ਤੱਕ, ਮਦਰਾਸ ਤੱਕ ਮੈਂ ਜਾ ਚੁੱਕਿਆ ਸੀ, ਕਿਉਂਕਿ ਮੈਂ ਆਪਦੀ ਐਜੂਕੇਸ਼ਨ ਦੇ ਨਾਲ ਮਤਲਬ ਕਿ ਤੁਰਨ ਫਿਰਨ ਦਾ ਮੈਨੂੰ ਸ਼ੌਕ ਸੀ। ਓਕੇ, ਸੋ ਮੈਨੂੰ ਬਹੁਤ ਚੰਗਾ ਲੱਗਿਆ। ਪਰ ਮੈਨੂੰ ਅੰਗਰੇਜ਼ੀ ਵਗੈਰਾ ਆਉਂਦੀ ਸੀ, ਸਭ ਕੁਝ ਠੀਕ ਸੀਗਾ। ਸੋ ਕੋਈ ਦਿੱਕਤ ਨਹੀਂ ਆਈ? ਕੋਈ ਦਿੱਕਤ, ਇੰਨੀ ਜ਼ਿਆਦਾ ਦਿੱਕਤ ਨਹੀਂ ਆਈ। ਓਕੇ, ਤੇ ਉਦੋਂ ਬਾਅਦ ਫਿਰ ਤੁਹਾਨੂੰ ਫਿਰ ਲੈਂਡ ਕੌਣ ਆਇਆ ਵਿਕਟੋਰੀਆ? ਵਿਕਟੋਰੀਆ ਮੈਨੂੰ ਮੇਰੇ ਮਾਸੀ ਜੀ ਨੇ ਉਹ ਲੈਣ ਵਾਸਤੇ ਆਏ। ਤਾਂ ਉਸ ਟਾਈਮ ਮੈਨੂੰ ਜਦੋਂ ਕਾਰ ਦੇ ਵਿੱਚ ਬੈਠੇ ਮੈਨੂੰ ਬਹੁਤ ਚੰਗਾ ਲੱਗਿਆ, ਤੇ ਮਤਲਬ ਕਿ ਬਹੁਤ ਵਧੀਆ ਲੱਗਿਆ। ਠੀਕ ਹੈ ਜੀ, ਤੇ ਥੋੜਾ ਜਿਹਾ ਆਪਣੇ ਮੈਨੂੰ ਪਹਿਲਾਂ 5 ਸਾਲ ਬਾਰੇ ਦੱਸਿਓ। ਫਿਰ ਤੁਸੀਂ ਕੈਨੇਡਾ ਆਏ ਹੈ ਨਾ, ਤੁਸੀਂ ਲੈਂਡ ਹੋ ਕੇ ਵਿਕਟੋਰੀਆ ਵਧੀਆ ਸੈਟਲ, ਉਹਦੇ ਬਾਅਦ ਤੁਸੀਂ ਕੀ ਕੀਤਾ ਜਿਹੜੇ 5 ਸਾਲ ਸੀਗੇ ਪਹਿਲਾਂ? ਪਹਿਲੀ ਤਾਂ ਜਿਹੜੀ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਸੀ ਕਿ ਇਮੀਗ੍ਰੇਸ਼ਨ ਨੂੰ ਲੈਣਾ। ਇਮੀਗ੍ਰੇਸ਼ਨ ਲੈਣ ਵਾਸਤੇ ਜਿੰਨਾ ਚਿਰ ਤੁਹਾਡੇ ਕੋਲੇ ਵਰਕ ਪਰਮਿਟ ਨਹੀਂ ਸੀ, ਉਹਨਾਂ ਚਿਰ ਤੁਸੀਂ ਕੋਈ ਕੰਮ ਨਹੀਂ ਕਰ ਸਕਦੇ ਸੀ। ਐਜ਼ ਏ ਵਿਜ਼ਟਰ ਮੈਂ ਅਪਲਾਈ ਕੀਤਾ, ਕਿਉਂਕਿ ਮੇਰੀ ਐਜੂਕੇਸ਼ਨ ਜ਼ਿਆਦਾ ਸੀ, ਇਸ ਕਰਕੇ ਮੈਨੂੰ ਕੋਈ ਪੁਆਇੰਟਸ ਲੈਣ ਵਾਸਤੇ ਦਿੱਕਤ ਨਹੀਂ ਆਏਗੀ। ਓਕੇ ਜੀ, ਤੇ ਫਿਰ ਤੁਸੀਂ ਪਰਮਾਨੈਂਟ ਰੈਜ਼ੀਡੈਂਟ ਬਣ ਗਏ? ਫਿਰ ਮੈਂ ਪਰਮਾਨੈਂਟ ਰੈਜ਼ੀਡੈਂਸ 1 ਸਾਲ ਦੇ ਬਾਅਦ ਮੈਨੂੰ ਪਰਮਾਨੈਂਟ ਰੈਜ਼ੀਡੈਂਸੀ ਮਿਲੀ। ਫਿਰ ਮੈਂ ਕੰਮ ਲੱਭਣਾ ਸ਼ੁਰੂ ਕੀਤਾ। ਓਕੇ, ਪਰ ਜੋ ਮੁਸੀਬਤਾਂ, ਜੋ ਮੁਸ਼ਕਲਾਂ ਸਾਨੂੰ ਕੰਮ ਲੱਭਣ ਦੇ ਵਿੱਚ ਸੀ, ਉਹ ਬਿਆਨ ਤੋਂ ਬਾਹਰ ਹੈ। ਥੋੜਾ ਜਿਹਾ ਉਹਦੇ ਬਾਰੇ ਦੱਸਿਓ। ਉਸ ਦੇ ਬਾਰੇ ਇਹ ਹੈ ਕਿ ਭਾਵੇਂ ਸਾਡੇ ਕੋਲ ਇੰਡੀਆ ਦੀ ਐਜੂਕੇਸ਼ਨ ਸੀ, ਪਰ ਇੱਥੇ ਇਹ ਕੋਈ ਚੀਜ਼ ਨੂੰ ਮੰਨਦੇ ਨਹੀਂ ਸੀ। ਮੈਂ ਇੱਕ ਮਕੈਨੀਕਲ ਇੰਜੀਨੀਅਰਿੰਗ ਦਾ ਡਿਪਲੋਮਾ ਸੀ ਮੇਰੇ ਕੋਲ, ਪਰ ਫਿਰ ਵੀ ਅੰਗਰੇਜ਼ੀ ਵੀ ਆਉਂਦੀ ਸੀ। ਪਰ ਜਿੱਥੇ ਵੀ ਅਸੀਂ ਅਪਲਾਈ ਕਰਦੇ ਸੀ ਤਾਂ ਸਾਨੂੰ ਨਾ ਪਹਿਲਾਂ ਹੋ ਜਾਂਦੀ ਸੀ। ਓਕੇ, ਸੋ ਤੁਹਾਨੂੰ ਕੀ ਲੱਗਦਾ ਕਿ ਜਿੱਦਾਂ ਇਹ ਬੇਸਿਕਲੀ ਇੰਡੀਆ ਦੀ ਐਜੂਕੇਸ਼ਨ ਕਰਕੇ ਸੀਗਾ, ਕਿ ਬਿਕਾਜ਼ ਜਿੱਦਾਂ ਤੁਸੀਂ ਇਸ ਕਮਿਊਨਿਟੀ ਦੇ ਨਹੀਂ ਹੈਗੇ ਤਾਂ ਕਰਕੇ ਸੀ? ਨਹੀਂ, ਇੰਡੀਆ ਕੋਈ ਡਿਸਕ੍ਰਿਮੀਨੇਸ਼ਨ ਸੀ, ਪਰ ਇੰਨੀ ਜ਼ਿਆਦਾ ਨਹੀਂ ਸੀ। ਪਰ ਐਜੂਕੇਸ਼ਨ ਦਾ ਕਰਕੇ ਸਾਨੂੰ ਬਹੁਤ ਜ਼ਿਆਦਾ ਦਿੱਕਤ ਸੀ ਕਿ ਉਹ ਸਾਡੀ ਐਜੂਕੇਸ਼ਨ ਨੂੰ ਰੈਕੋਗਨਾਈਜ਼ ਨਹੀਂ ਕਰਦੇ ਸੀ। ਫਿਰ ਹਾਰ ਕੇ ਸਾਨੂੰ, ਮੇਰੇ ਪਾਸ ਹੋਰ ਕੋਈ ਚਾਰਾ ਨਹੀਂ ਸੀ ਕਿ ਮੈਂ ਜਾਂ ਫਾਰਮ ਦੇ ਵਿੱਚ ਕੰਮ ਕੀਤਾ ਜਾਂ ਮੈਂ ਫਿਰ ਮਿਲ ਦੇ ਵਿੱਚ ਕੰਮ ਕੀਤਾ। ਜੋ ਪਹਿਲਾ ਕੰਮ ਮੈਂ ਕੀਤਾ ਉਹ ਸੀਗਾ ਐਪਲ ਦਾ ਔਰਚਰਡ ਸੀਗਾ, ਉਹਨਾਂ ਨੂੰ ਥਿਨਿੰਗ ਕਰਨਾ ਸੀ। ਉਹਨੇ ਮੈਨੂੰ ਕਿਹਾ ਕਿ ਵੀ ਤੁਸੀਂ ਐਪਲ ਪਹਿਲਾਂ ਤੋੜੇ ਆ? ਮੈਂ ਕਿਹਾ ਹਾਂ। ਝੂਠ ਬੋਲਣਾ ਪੈਂਦਾ ਸੀ ਜੀ ਕਿ ਵੀ ਅਸੀਂ ਇਹ ਕੰਮ ਕੀਤਾ। ਪਰ ਉਹਨੇ ਕਿਹਾ ਵੀ ਆ ਤਿੰਨਾਂ ਦੇ 2-2 ਕਰ ਦਿਓ, ਤੇ ਬਸ ਇੱਕ ਕਰਨਾ ਹੈਗਾ। ਮੈਂ ਕਿਹਾ ਕੋਈ ਵੱਡੀ ਗੱਲ ਨਹੀਂ। ਆਪਦੀ ਭਰ ਜਵਾਨੀ ਦੇ ਵਿੱਚ ਮੈਂ ਜਿਹੜਾ ਮੇਰੇ ਨਾਲ ਦਾ ਵਰਕਰ ਸੀਗਾ, ਉਸ ਦੇ ਨਾਲੋਂ ਮੈਂ 3 ਗੁਣਾ ਕੰਮ ਕੀਤਾ। ਤਾਂ ਮੈਨੂੰ ਉਹ ਗੋਰਾ ਕਹਿੰਦਾ ਵੀ ਤੂੰ ਕੱਲ ਨੂੰ ਕੰਮ ਤੇ ਆ ਜਾਏ। ਵਿਕਟੋਰੀਆ ਦੇ ਵਿੱਚ? ਓਕੇ। ਉਹਨਾਂ ਦਿਨਾਂ ਦੇ ਵਿੱਚ ਸਾਡੀ ਤਨਖਾਹ ਜੋ ਸੀ ਉਹ $1.5 ਪ੍ਰਤੀ ਘੰਟਾ ਸੀ। ਉਸ ਦੇ ਵਿੱਚ ਹੀ ਅਸੀਂ ਬਹੁਤ ਜ਼ਿਆਦਾ ਖੁਸ਼ ਸੀ। ਸਭ ਕੁਝ ਹੀ ਮਤਲਬ ਉਸ ਟਾਈਮ ਤੇ ਕਰੰਸੀ ਦੀ ਵੈਲਿਊ ਜਿਹੜੀਆਂ ਸੀਗੀਆਂ, ਹੁਣ ਭਾਵੇਂ ਉਸ ਦੇ ਨਾਲੋਂ 20 ਗੁਣਾ ਤਨਖਾਹ ਹੋਈ ਪਈ ਹੈ। ਪਰ ਹੁਣ ਜੋ ਅੱਜ ਸਾਨੂੰ ਮੁਸੀਬਤ ਜਾਂ
ਜਿਹੜਾ ਚੱਲਣੀ ਪੈ ਰਹੀ ਆ ਕਿ ਕਾਸਟ ਆਫ ਲਿਵਿੰਗ ਜਿਹੜੀ ਆ ਉਹ ਬਹੁਤ ਜ਼ਿਆਦਾ ਹੋ ਗਈ। $1.5 ਦੇ ਵਿੱਚ ਲੋਕਾਂ ਦੇ ਛੋਟੇ ਛੋਟੇ ਘਰ ਹੁੰਦੇ ਸੀ, ਉਹਨਾਂ ਦੇ ਵਿੱਚ ਹੀ ਅਗਲਾ ਗੁਜ਼ਾਰਾ ਕਰਦਾ ਸੀ। ਹਾਂਜੀ ਹਾਂਜੀ। ਫਿਰ ਉਦੋਂ ਬਾਅਦ ਫਿਰ ਤੁਸੀਂ ਦੱਸੋ, ਉਹਦੇ ਬਾਅਦ ਫਿਰ ਕੀ ਤੁਸੀਂ? ਮੈਂ ਮਿਲ ਦੇ ਵਿੱਚ ਹੀ ਕੰਮ ਕੀਤਾ। ਬਾਹਰ ਮੈਨੂੰ ਕੰਮ ਨਹੀਂ ਮਿਲ ਸਕਿਆ। ਹਾਂਜੀ ਨਾ ਹੀ ਹਾਂਜੀ। ਮੈਂ ਕਿਉਂਕਿ ਅਫੋਰਡ ਕਰਦਾ ਸੀ ਕਿ ਵੀ ਮੈਂ ਸਕੂਲ ਜਾ ਸਕਾਂ, ਕਿਉਂਕਿ ਮੈਨੂੰ ਕੋਈ ਨਾ ਕੋਈ ਸਪੋਰਟ ਚਾਹੀਦੀ ਸੀ। ਤੇ ਜਿਹੜਾ ਸਕੂਲ ਵੀ ਸੀ ਉਹ ਵੀ ਤੁਹਾਡੀ ਐਜੂਕੇਸ਼ਨ ਨੂੰ ਰੈਕੋਗਨਾਈਜ਼ ਨਹੀਂ ਕਰਦਾ ਸੀ। ਜੇ ਮੈਂ ਅੱਜ ਉਸ ਦੀ ਤੁਲਨਾ ਅੱਜ ਨਾਲ ਕਰਾਂ, ਜੋ ਅੱਜ ਬੰਦਾ ਪੰਜਾਬ ਤੋਂ ਇੱਥੇ ਆ ਰਿਹਾ ਹੈ, ਉਸ ਨੂੰ ਉਹ ਮੁਸੀਬਤ, ਉਸ ਨੂੰ ਉਹ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ। ਸਾਨੂੰ ਕੋਈ ਕੰਮ ਨਹੀਂ ਮਿਲਦਾ ਸੀ। ਜੇ ਕੰਮ ਮਿਲਦਾ ਸੀ ਤਾਂ ਸਾਨੂੰ ਕਿਸੇ ਦੀ ਜਾਣ ਪਛਾਣ ਦੇ ਨਾਲ ਫੇਰ ਮਿਲਦਾ ਸੀ, ਰੈਫਰੈਂਸ ਦੇ ਨਾਲ ਮਿਲਦਾ ਸੀ। ਇਸ ਕਰਕੇ ਜਿਹੜੇ ਪਹਿਲੇ ਬੰਦੇ ਆਏ ਆ, ਉਹਨਾਂ ਜੋ 70 ਦੇ ਵਿੱਚ ਉਸ ਟਾਈਮ ਵਿਜ਼ਟਰ ਲੋਕੀ ਬਹੁਤ ਜ਼ਿਆਦਾ ਆਏ, ਉਹਨਾਂ ਨੇ ਜੋ ਮੁਸੀਬਤਾਂ ਜਾਂ ਝੱਲਣਾ, ਪਹਿਲਾਂ ਤਾਂ ਇਮੀਗ੍ਰੇਸ਼ਨ ਲੈਣੀ, ਫਿਰ ਕੰਮ ਲੱਭਣਾ, ਫਿਰ ਉਹ ਇੱਕ ਬਹੁਤ ਵੱਡੀ ਮੁਸ਼ਕਿਲ ਸੀ। ਪਰ ਜਿਹੜਾ ਸਾਡਾ ਪਿਆਰ ਸਾਡੀ ਜ਼ਮੀਨ ਜਾਇਦਾਦ ਦੇ ਨਾਲ, ਇੰਡੀਆ ਤੋਂ ਸਾਡੇ ਨਾਲ ਸੀ, ਉਹ ਸਾਡੇ ਇੱਥੇ ਬਹੁਤ ਜ਼ਿਆਦਾ ਕੰਮ ਆਇਆ। ਅਸੀਂ ਜਿੰਨੇ ਵੀ ਪੈਸੇ ਜੋੜਦੇ ਸੀ, ਹਰ ਇੱਕ ਆਦਮੀ ਇਹ ਕਹਿੰਦਾ ਸੀ ਕਿ ਘਰ ਲੈ ਲਓ। ਘਰ ਦੇ ਵਿੱਚ ਇੱਥੇ ਕੋਈ ਗੋਰਾ ਬੇਸਮੈਂਟ ਕਿਰਾਏ ਤੇ ਨਹੀਂ ਦਿੰਦਾ ਸੀ। ਕਿਹਨਾਂ ਨੂੰ ਨਹੀਂ ਦਿੰਦਾ ਸੀ? ਲਾਈਕ ਆਪਣਿਆਂ ਨੂੰ? ਨਹੀਂ, ਉਹ ਦਿੰਦੇ ਹੀ ਨਹੀਂ ਸੀ। ਦਿੰਦੇ ਹੀ ਨਹੀਂ ਸੀ। ਇੰਨੀ ਕੋਈ ਇਹ ਰੀਤੋ ਰਿਵਾਜ ਹੈ ਹੀ ਨਹੀਂ ਸੀ ਕਿ ਬੇਸਮੈਂਟ ਜਿਹੜੀ ਆ ਉਹ ਕਿਰਾਏ ਤੇ ਦਿੱਤੀ ਜਾਵੇ। ਸਾਡੇ ਲੋਕਾਂ ਨੇ ਇਹ ਸ਼ੁਰੂ ਕੀਤਾ ਕਿ ਵੀ ਜੇਕਰ ਥੱਲੇ ਇੱਕ ਬੈਡਰੂਮ ਹੈ ਤਾਂ ਬਾਥਰੂਮ ਜੇ ਬਣ ਸਕਦਾ ਤਾਂ ਬਣਾ ਕੇ ਉਸ ਨੂੰ ਬੇਸਮੈਂਟ ਦੇ ਵਿੱਚ ਜਦੋਂ ਮੈਂ ਪਹਿਲਾ ਘਰ ਲਿਆ, ਮੈਂ ਬੇਸਮੈਂਟ ਦੇ ਵਿੱਚ ਆਪ ਰਹਿੰਦਾ ਸੀ, ਉੱਪਰੋਂ ਮੈਂ ਕਿਰਾਏ ਤੇ ਦਿੱਤਾ ਸੀ। ਓਕੇ, ਤਾਂ ਕਿ ਜ਼ਿਆਦਾ ਕਿਰਾਇਆ ਮਿਲ ਸਕੇ, ਤਾਂ ਕਿ ਜਿਹੜਾ ਕਿਰਾਇਆ ਜਿਹੜਾ ਹੈਗਾ ਜ਼ਿਆਦਾ ਮਿਲ ਸਕੇ। ਜਿਹੜਾ ਪਹਿਲਾ ਘਰ ਸੀ ਉਹ $28,000 ਦਾ ਮੈਂ ਲਿਆ ਸੀ। $28,000 ਦੇ ਵਿੱਚੋਂ ਮੈਂ $6,000 ਜਿਹੜਾ ਸੀ ਉਹ ਡਾਊਨ ਪੇਮੈਂਟ ਦਿੱਤੀ ਸੀ। ਤਾਂ 22,000 ਦੀ ਮੌਰਗੇਜ ਚਾਹੀਦੀ ਸੀ। 22,000 ਦੀ ਮੌਰਗੇਜ ਬੈਂਕ ਵਾਲੇ ਕਹਿੰਦੇ ਕਿ ਅਸੀਂ ਸਿਰਫ ਤੁਹਾਨੂੰ 20,000 ਦੀ ਮੌਰਗੇਜ ਦੇਵਾਂਗੇ। 2,000 ਦਾ ਘਾਟਾ ਸੀ। 2,000 ਕਿੱਥੋਂ ਲੈ ਕੇ ਆਵਾਂ? ਤਾਂ ਉਹ ਡਿਮਾਂਡ ਲੋਨ ਲੈ ਕੇ ਫਿਰ ਅਸੀਂ ਉਹ ਕਰ ਲਿਆ। ਮਤਲਬ ਕਿ ਘਰ ਜਿਹੜਾ ਹੈ, ਉਸ ਟਾਈਮ ਬੈਂਕ ਤੋਂ ਕੋਈ ਪੈਸਾ ਨਹੀਂ ਮਿਲਦਾ ਸੀ। ਜਿੰਨਾ ਉਹ ਕਹਿੰਦੇ ਸੀ ਉਹਨਾਂ, ਹੁਣ ਅੱਜ ਵਾਲੀ ਜੋ ਗੱਲ ਹੈ ਉਹ ਨਹੀਂ ਸੀ। ਮੈਂ ਜੋ ਵੀ ਸਾਡੇ ਵੀਰ ਭਾਈ ਭੈਣ ਭਰਾ ਜੋ ਅੱਜ ਹੁਣ ਇੱਥੇ ਆ ਰਹੇ ਆ, ਉਹ ਉਹਨਾਂ ਲੋਕਾਂ ਦੀਆਂ ਮੁਸ਼ਕਲਾਂ ਉਹਨਾਂ ਨੇ ਝੱਲੀਆਂ, ਤਾਂ ਸਾਡਾ ਰਸਤਾ ਜਿਹੜਾ ਹੈ ਇੱਥੇ ਖੁੱਲਿਆ। ਵੈਰੀ ਟਰੂਲੀ, ਬੜੀ ਸਹੀ ਗੱਲ ਤੁਸੀਂ ਕਹੀ ਹੈ ਇਹ। ਹਾਂਜੀ। ਤੇ ਮੈਨੂੰ ਥੋੜਾ ਜਿਹਾ ਕਮਿਊਨਿਟੀ ਲਾਈਫ ਬਾਰੇ ਦੱਸਿਓ, ਕਿੱਦਾਂ ਹੁੰਦੀ ਸੀ ਕਮਿਊਨਿਟੀ ਲਾਈਫ ਇੱਥੇ? ਕਮਿਊਨਿਟੀ ਉਸ ਟਾਈਮ ਦੇ ਵਿੱਚ ਕਮਿਊਨਿਟੀ ਜਿੰਨੇ ਵੀ ਲੋਕ ਸੀ ਸਾਡੇ, ਬਹੁਤ ਜ਼ਿਆਦਾ ਮਿਲਵਰਤਨ ਸੀ। ਪਹਿਲੀ ਗੱਲ ਤਾਂ ਇਹ ਸੀ ਕਿ ਮੰਡੇ ਟੂ ਫਰਾਈਡੇ ਕੰਮ ਹੁੰਦਾ ਸੀ। ਵੀਕਐਂਡ ਦੇ ਉੱਤੇ ਕੰਮ ਬਹੁਤ ਘੱਟ ਹੁੰਦਾ ਸੀ। ਹਰ ਇੱਕ ਆਦਮੀ ਕੋਲੇ ਸ਼ਨੀਚਰਵਾਰ ਐਤਵਾਰ ਵਿਹਲਾ ਹੁੰਦਾ ਸੀ। ਸਾਰੇ ਦੇ ਸਾਰੇ ਬੈਂਕਾਂ, ਸਟੋਰ ਜੋ ਵੀ ਸੀ, ਸੈਟਰਡੇ ਸੰਡੇ ਬੰਦ ਹੁੰਦੇ ਸੀ। ਜੋ ਸਾਨੂੰ ਚੀਜ਼ ਚਾਹੀਦੀ ਸੀ ਅਸੀਂ ਉਹ ਸ਼ੁੱਕਰਵਾਰ ਨੂੰ ਲਿਆ ਕੇ ਰੱਖ ਲੈਣੀ। ਬੈਂਕ ਦੇ ਵਿੱਚੋਂ ਪੈਸੇ ਕਢਾ ਕੇ, ਜਿਸ ਦਿਨ ਸਾਨੂੰ ਚੈੱਕ ਮਿਲਦੀ ਸੀ ਤਾਂ ਅਸੀਂ ਉਹ ਬੈਂਕ ਦੇ ਵਿੱਚੋਂ ਪੈਸੇ ਕਢਾ ਕੇ ਰੱਖ ਲੈਣੇ। ਉਹਦੇ ਨਾਲ ਹੀ ਅਸੀਂ 2 ਹਫ਼ਤੇ ਜੋ ਹੈ ਉਹ ਯੂਜ਼ ਕਰਨੇ। ਉਦੋਂ ਕੋਈ ATM ਨਹੀਂ ਸੀ, ਕੋਈ ਕੁਛ ਨਹੀਂ ਸੀ। ਬਿਲਕੁਲ ਹਰ ਇੱਕ ਆਦਮੀ ਪੈਸੇ ਦੀ ਵਕਤ ਸਮਝਦਾ ਸੀ। ਅੱਜ ਅਸੀਂ ਪੈਸੇ ਦੀ ਵਕਤ ਨੂੰ ਭੁਲਾ ਚੁੱਕੇ ਹਾਂ। ਸਹੀ ਗੱਲ ਹੈ ਜੀ, ਸਹੀ ਗੱਲ ਹੈ। ਅਸੀਂ ਆਪਦੀਆਂ ਲੋੜਾਂ ਜੋ ਹੈ ਉਹਨਾਂ ਨੂੰ ਬਹੁਤ ਜ਼ਿਆਦਾ ਵਧਾ ਲਿਆ ਹੈ। ਅੱਜ ਮੈਂ 72 ਸਾਲ ਦੀ ਮੇਰੀ ਉਮਰ ਹੋ ਗਈ ਆ, ਪਰ ਫਿਰ ਵੀ ਸਾਨੂੰ ਮਤਲਬ ਕਿ ਅੱਜ ਥੋੜਾ ਬਹੁਤਾ ਕੰਮ ਕਰਨਾ, ਘਰ ਦਾ ਜਾਂ ਕੋਈ ਵੀ ਆ, ਉਹ ਕਰਨਾ ਪੈਂਦਾ ਹੈ। ਆਏ ਸੀ ਅਸੀਂ ਕਮਾਉਣ ਵਾਸਤੇ, ਪਰ ਜੋ ਮੇਰੀ ਆਪ ਦੀ ਹੈ
ਕਹਿਣਾ ਹੈ ਕਿ ਅਸੀਂ ਆਏ ਸੀ, ਆਪਦੇ ਦੇਸ਼ ਵਰਗਾ ਕੋਈ ਦੇਸ਼ ਨਹੀਂ ਹੈ। ਹਾਂਜੀ ਸਹੀ ਗੱਲ ਹੈ ਜੀ। ਭਾਵੇਂ ਇੱਥੇ ਸਾਨੂੰ ਬਹੁਤ ਸਹੂਲਤਾਂ ਹਨ, ਕੋਈ ਸ਼ੱਕ ਨਹੀਂ, ਪਰ ਮੈਂ ਇੱਕੋ ਇੱਕ ਸਾਰੇ ਜਿਹੜੇ ਕੋਈ ਮੇਰੀ ਇੰਟਰਵਿਊ ਸੁਣਦਾ, ਹਾਂਜੀ ਹਾਂਜੀ ਜਿਸ ਦੇ ਤਾਂ ਬੱਚੇ ਪੜ੍ਹ ਗਏ ਇੱਥੇ, ਉਸ ਦਾ ਤਾਂ ਕੈਨੇਡਾ, ਜਿਸ ਦੇ ਬੱਚੇ ਨਹੀਂ ਪੜ੍ਹੇ ਉਹਦੇ ਵਾਸਤੇ ਸ਼ਲੀਡਾ, ਕਿਉਂਕਿ ਉਸਨੇ ਆਪ ਵੀ ਗਵਾ ਦੇਣਾ ਤੇ ਆਪਦੇ ਬੱਚੇ ਵੀ ਗਵਾ ਦੇਣੇ ਆ ਤੇ ਆਪਦਾ ਦੇਸ਼ ਵੀ ਗਵਾ ਦੇਣਾ। ਸੋ ਇਸ ਕਰਕੇ ਮੇਰੀ ਸਭ ਨੂੰ ਪੁਰ ਬੇਨਤੀ ਇਹ ਆ ਕਿ ਆਪਦੇ ਬੱਚਿਆਂ ਨੂੰ ਪੜ੍ਹਾਓ, ਵਧੀਆ ਐਜੂਕੇਸ਼ਨ ਦਿਓ, ਵਧੀਆ ਐਜੂਕੇਸ਼ਨ ਦਿਓ। ਹਾਂਜੀ ਪੌਜ਼ ਕਰ ਲਈਏ। ਹਾਂ ਪੌਜ਼ ਕਰ ਲੈਂਦੇ ਹਾਂ। ਓਕੇ, ਫਿਰ ਦੇਖੋ ਤੁਸੀਂ ਫਿਰ ਕੈਨੇਡਾ ਹੁਣ ਜਿੱਦਾਂ ਸੀਗੇ ਹੈ ਨਾ, ਫਿਰ ਤੁਸੀਂ ਇੰਡੀਆ ਜਾਂਦੇ ਰਹਿੰਦੇ ਸੀ, ਵਿਜ਼ਿਟ ਕਰਦੇ ਮੈਂ ਰਹਿੰਦੇ ਸੀ? ਇੰਡੀਆ ਉਹਨਾਂ ਦਿਨਾਂ ਦੇ ਵਿੱਚ ਕੋਈ ਆਦਮੀ ਵੀ 5 ਜਾਂ 7 ਸਾਲ ਤੋਂ ਪਹਿਲਾਂ ਇੰਡੀਆ ਨਹੀਂ ਜਾਂਦਾ ਸੀ, ਕਿਉਂਕਿ ਉਹਨੂੰ ਪਤਾ ਸੀ ਮੈਂ ਇੱਥੇ ਕੁਛ ਨਾ ਕੁਛ ਆਪਦਾ ਕਾਰੋਬਾਰ ਬਣਾਉਣਾ ਹੈ। ਮੈਂ ਪਹਿਲੀ ਵਾਰੀ 1974 ਦੇ ਵਿੱਚ ਵਾਪਸ ਗਿਆ। ਉਸ ਟਾਈਮ ਮੈਂ ਆਪਦੀ ਸ਼ਾਦੀ ਕਰਨ ਵਾਸਤੇ ਉੱਥੇ ਗਿਆ ਸੀ। ਉਸ ਤੋਂ ਬਾਅਦ 1974 ਤੋਂ ਬਾਅਦ ਮੈਂ 1994 ਦੇ ਵਿੱਚ ਵਾਪਸ ਗਿਆ ਹਾਂ। ਜੇਕਰ ਕਿ ਅਸੀਂ ਜਾਂਦੇ ਸੀ ਤਾਂ ਸਾਡਾ ਇੱਥੇ ਸਭ ਪਹਿਲੀ ਗੱਲ ਤਾਂ ਇਹ ਸੀ ਕਿ ਪੈਸਾ ਬਹੁਤ ਜ਼ਿਆਦਾ ਲੱਗਦਾ ਸੀ। ਜੇ ਮੈਂ ਸਾਰਿਆਂ ਨੂੰ ਇਹ ਦੱਸਾਂ ਕਿ 1974 ਦੇ ਵਿੱਚ ਜੋ ਟਿਕਟ ਇੱਥੋਂ ਇੰਡੀਆ ਦੀ ਸੀ ਉਹ $1250 ਦੀ ਸੀ, ਪਰ $1250 ਕਮਾਉਣ ਵਾਸਤੇ ਤੁਹਾਡੀ ਤਨਖਾਹ ਸਿਰਫ $2.5 ਜਾਂ $3 ਸੀ। ਬਹੁਤ ਡਿਫਰੈਂਸ ਹੈਗਾ, ਬਹੁਤ ਜ਼ਿਆਦਾ ਡਿਫਰੈਂਸ ਸੀ ਹੁਣ। ਪਰ ਮੇਰਾ ਸਭ ਨੂੰ ਇਹੀ ਕਹਿਣਾ ਹੈ ਕਿ ਆਪਦੇ ਬੱਚਿਆਂ ਨੂੰ ਪੜ੍ਹਾਓ, ਹਾਂਜੀ, ਤੇ ਉਹਨਾਂ ਨੂੰ ਆਪਦੀ ਚੰਗੀ ਸਹੀ ਗੱਲ ਹੈ। ਪੌਜ਼ ਕਰ ਲੈ। ਇੱਥੇ ਸਭ ਕੁਝ ਠੀਕ ਹੈ, ਪਰ ਕਦੇ ਆਪਦਾ ਦੇਸ਼ ਨਾ ਭੁੱਲੋ। ਹਾਂਜੀ ਸਹੀ ਗੱਲ ਹੈ, ਜਿਹੜੇ ਆਪਣੇ ਰੂਟਸ ਨੇ ਉਹ ਕਦੇ ਨਹੀਂ ਭੁੱਲਣੇ ਚਾਹੀਦੇ। ਹਾਂਜੀ, ਵੈਰੀ ਵੈਲਿਡ ਪੁਆਇੰਟ। ਹਾਂ ਹਾਂਜੀ, ਤੇ ਤੁਸੀਂ ਜਿੱਦਾਂ ਮੈਂ ਹੁਣ ਇੱਕ ਹੋਰ ਚੀਜ਼ ਪੁੱਛਣਾ ਚਾਹੁੰਦਾ ਸੀ, ਜਿੱਦਾਂ ਇੱਥੇ ਵੀਕਐਂਡਸ ਤੇ ਜਾਂ ਕਦੇ ਚਲੋ ਵੀਕਐਂਡਸ ਦਾ ਪੁਆਇੰਟ ਹੋ ਗਿਆ, ਬਟ ਜਿੱਦਾਂ ਜਦੋਂ ਇੰਡੀਅਨ ਫੈਸਟੀਵਲਸ ਹੁੰਦੇ ਸੀਗੇ ਲੋਕੀ ਸੈਲੀਬ੍ਰੇਟ ਕਰਦੇ ਹੁੰਦੇ ਸੀਗੇ ਉਸ ਟਾਈਮ ਤੇ, ਜਿੱਦਾਂ ਦੀਵਾਲੀ, ਵਿਸਾਖੀ ਕਰਦੇ ਸੀ, ਪਰ ਆਪਦੇ ਘਰੀ ਕਰਦੇ ਸੀ। ਅੱਛਾ, ਉਹਦਾ ਕਮਿਊਨਿਟੀ ਇਵੈਂਟ ਕਮਿਊਨਿਟੀ ਦੇ ਵਿੱਚ ਨਹੀਂ ਸੀ। ਜੇਕਰ ਕਿ ਮੈਂ ਇੱਕ ਉਦਾਹਰਨ ਦੇਵਾਂ, ਇੱਕ ਗੁਲਾਬ ਜਾਮਣਾ ਬਣਾਉਣ ਵਾਸਤੇ ਸਾਨੂੰ ਘੱਟੋ ਘੱਟ 1.5 ਸਾਲ ਲੱਗਿਆ ਕਿ ਗੁਲਾਬ ਜਾਮਣ ਬਣੇ ਕਿਵੇਂ, ਕਿਉਂਕਿ ਕੋਈ ਖੋਆ ਨਹੀਂ ਸੀ, ਕਿਤੇ ਕਿਹੜੀ ਚੀਜ਼ ਉਹਦੇ ਵਿੱਚ ਪਾਈਏ ਤਾਂ ਸਾਡੀ ਗੁਲਾਬ ਜਾਮਣ ਬਣੇ, ਕਿਹੜੀ ਚੀਜ਼ ਪਾਈਏ ਸਾਡੇ ਲੱਡੂ ਬਣਨ। ਸਾਨੂੰ ਹਰ ਚੀਜ਼ ਦੇ ਵਾਸਤੇ ਮਿਹਨਤ ਕਰਨੀ ਪੈਂਦੀ ਸੀ ਤਾਂ ਕਿ ਅਸੀਂ ਆਪਦਾ ਖਾਣਾ। ਇੱਥੇ ਵਿਕਟੋਰੀਆ ਦੇ ਵਿੱਚ ਸਿਰਫ ਇੱਕ ਜਗ੍ਹਾ ਸੀ ਜਿੱਥੇ ਕਿ ਆਟਾ ਮਿਲਦਾ ਸੀ, ਹੋਰ ਕਿ ਜਿਹੜਾ ਸਾਨੂੰ ਆਟਾ ਵੀ ਉੱਥੋਂ ਮਿਲ ਸਟੀਮ ਦੀ ਚੱਕੀ ਹੁੰਦੀ ਸੀ, ਉੱਥੋਂ ਅਸੀਂ ਆਟਾ ਲੈ ਕੇ ਆਉਣਾ। ਹੋਰ ਕਿਸੇ ਜਗ੍ਹਾ ਦੇ ਉੱਤੇ ਆਟਾ। ਅੱਜ ਜੋ ਪੰਜਾਬੀਓ ਤੁਸੀਂ ਜੋ ਖੁਸ਼ਹਾਲੀ ਮਾਰ ਰਹੇ ਹੋ, ਬਹੁਤ ਜ਼ਿਆਦਾ। ਹਾਂਜੀ, ਹੁਣ ਤਾਂ ਐਵਰੀਥਿੰਗ ਇਜ਼ ਅਵੇਲੇਬਲ। ਹਾਂਜੀ ਹਾਂਜੀ ਸਹੀ ਗੱਲ ਹੈ ਜੀ। ਤੇ ਇੱਕ ਹੋਰ ਚੀਜ਼ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਜਿਹੜੇ ਇੱਥੇ ਦੇ ਜਿੱਦਾਂ ਅਦਰ ਕਮਿਊਨਿਟੀਜ਼ ਨੇ ਇਨ ਵਿਕਟੋਰੀਆ ਰੀਜਨ, ਜਿੱਦਾਂ ਗੋਰੇ ਨੇ, ਜਿਹੜੇ ਐਬੋਰੀਜਨਲ ਫਰਸਟ ਨੇਸ਼ਨ ਪੀਪਲ ਨੇ, ਸੋ ਉਹਨਾਂ ਦਾ ਐਂਡ ਪੰਜਾਬੀ ਕਮਿਊਨਿਟੀ ਦਾ ਰਿਲੇਸ਼ਨ ਕਿੱਦਾਂ ਦਾ ਰਿਹਾ? ਪੰਜਾਬੀ ਕਮਿਊਨਿਟੀ ਦਾ ਰਿਲੇਸ਼ਨ ਬਹੁਤ ਚੰਗਾ ਸੀ। ਅਸੀਂ ਗੋਰਿਆਂ ਦੀ ਇੱਜ਼ਤ ਕਰਦੇ ਸੀ, ਗੋਰੇ ਸਾਡੀ ਇੱਜ਼ਤ ਕਰਦੇ ਸੀ। ਹਾਂਜੀ, ਗੋਰੇ ਸਾਡੀ ਇੱਜ਼ਤ ਕਰਦੇ ਸੀ, ਅਸੀਂ ਗੋਰਿਆਂ ਦੀ ਇੱਜ਼ਤ ਕਰਦੇ ਨਹੀਂ। ਚਲੇ ਗਏ ਉਹ ਗੋਰੇ ਸਾਡੀ ਇੱਜ਼ਤ ਸਿਰਫ ਸਾਡੇ ਕੰਮ ਦੇ ਨਾਲ ਕਰਦੇ ਸੀ ਕਿ ਅਸੀਂ ਹਾਰਡ ਵਰਕਿੰਗ ਆਇਆ, ਅਸੀਂ ਹਾਰਡ ਵਰਕਰ ਹਾਂ। ਡਿਸਕ੍ਰਿਮੀਨੇਸ਼ਨ ਹੁੰਦੀ ਸੀ, ਇਹਦੇ ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਡਿਸਕ੍ਰਿਮੀਨੇਸ਼ਨ ਹੁਣ ਵੀ ਹੈ, ਹਾਂਜੀ, ਪਰ ਡਿਸਕ੍ਰਿਮੀਨੇਸ਼ਨ ਜੋ ਹੈ, ਅਸੀਂ ਉਹ ਡਿਸਕ੍ਰਿਮੀਨੇਸ਼ਨ ਨੂੰ ਜਿਹੜਾ ਫਾਈਟ ਕੀਤਾ ਨਾ, ਉਹ ਅਸੀਂ ਕੰਮ ਦੇ ਨਾਲ ਕੀਤਾ। ਹਾਂ, ਕਿ ਵੀ ਮੈਂ ਕੋਈ ਘੱਟ ਨਹੀਂ, ਮੈਂ ਜ਼ਿਆਦਾ ਕੰਮ ਕਰੂੰਗਾ। ਹਾਂਜੀ, ਨਹੀਂ ਇਹ ਤਾਂ ਬਿਲਕੁਲ ਸਹੀ ਗੱਲ ਜੀ। ਤੇ ਉਹ ਫਿਰ ਉਹਦਾ ਆਪਾਂ ਪ੍ਰੂਵ ਵੀ ਕਰਦੇ ਹਾਂ ਕਿ ਹਾਂ ਆਪਣੀ ਹਾਰਡ ਵਰਕ ਨਾਲ ਕੀ ਹੈ। ਹਾਂਜੀ, ਪਰ ਕਿਸੇ ਨੂੰ ਇਹ ਉਹਨਾਂ ਦਾ ਦੇਸ਼ ਹੈ ਜੀ। ਹਾਂਜੀ, ਇਹ ਸਾਡਾ ਦੇਸ਼ ਨਹੀਂ। ਹਾਂਜੀ, ਅਸੀਂ ਮਤਲਬ ਕਿ ਵੀ ਕਿਸੇ ਦਾ ਘਰ ਦੇ ਵਿੱਚ ਜਾ ਕੇ ਮਾਲਕ ਨਹੀਂ ਬਣ ਸਕਦੇ। ਠੀਕ ਹੈ ਨੀ, ਥੋੜਾ ਜਿਹਾ ਸਾਨੂੰ
ਇਸ ਚੀਜ਼ ਦੀ ਬਾਬਤ ਸੋਚਣਾ ਚਾਹੀਦਾ। ਹਾਂ ਇਸ ਚੀਜ਼ ਦੀ ਬਾਬਤ ਸਾਨੂੰ ਥੋੜਾ ਜਿਹਾ ਸੋਚਣਾ ਚਾਹੀਦਾ ਹੈਗਾ। ਭਾਵੇਂ ਕਿਵੇਂ ਵੀ ਹੈ, ਇਹ ਸਾਡਾ ਮੁਲਕ ਨਹੀਂ ਹੈ। ਸ਼ਾਇਦ ਮੈਂ ਇਸ ਦੇ ਵਿੱਚ ਰੋਂਗ ਹੋਵਾਂ, ਕਈ ਬੰਦੇ ਨਹੀਂ ਨਹੀਂ ਬਿਲਕੁਲ, ਮੈਂ ਤੁਹਾਡਾ ਵਿਊ ਪੁਆਇੰਟ ਹੀ ਅਸੀਂ ਉਹ ਵੀ ਸੁਣਨਾ ਚਾਹੁੰਦੇ Yeah. ਹਾਂ, ਸੋ ਨਹੀਂ ਨੋ ਪ੍ਰੋਬਲਮ। ਹਾਂਜੀ ਡਿਸਕ੍ਰਿਮੀਨੇਸ਼ਨ ਜਿਹੜੀ ਆ ਉਹ ਡਿਸਕ੍ਰਿਮੀਨੇਸ਼ਨ ਸੀ, ਇਹ ਨਹੀਂ ਗੱਲ ਹੈ ਕਿ ਡਿਸਕ੍ਰਿਮੀਨੇਸ਼ਨ ਨਹੀਂ ਸੀ, ਪਰ ਮਤਲਬ ਕਿ ਸਾਡੀ ਗਿਣਤੀ ਘੱਟ ਸੀ। ਹਾਂਜੀ ਮਿਨੋਰਿਟੀ ਕਮਿਊਨਿਟੀ ਸੀ। ਫਿਰ ਅਸੀਂ ਉਸ ਟਾਈਮ ਹਰ ਇੱਕ ਆਦਮੀ ਕੋਈ ਇਹੋ ਜਿਹੀ ਵਾਰਦਾਤ ਨਹੀਂ ਕਰਦਾ ਸੀ ਕਿ ਹਰ ਆਦਮੀ ਡਰਦਾ ਸੀ ਕਿਸੇ ਗਲਤ ਕੰਮ ਕਰਨ ਤੋਂ, ਡਰਦਾ ਸੀ। ਪਰ ਇਹ ਲੋਕ, ਮੈਂ ਆਪਦੇ ਪੁਆਇੰਟ ਆਫ ਵਿਊ, ਇਹ ਲੋਕ ਬਹੁਤ ਚੰਗੇ ਆ। ਸਾਨੂੰ ਉਹਨਾਂ ਵਰਗਾ ਚੰਗਾ ਬਣਨਾ ਚਾਹੀਦਾ। ਸਹੀ ਗੱਲ ਹੈ, ਸਹੀ ਗੱਲ ਹੈ। ਜੇ ਇਹਨਾਂ ਦੇ ਵਿੱਚ ਜੋ ਖੂਬੀਆਂ ਹੈ ਉਹ ਸਾਨੂੰ ਅਪਣਾਉਣੀਆਂ ਚਾਹੀਦੀਆਂ। ਅੱਛੀ ਚੀਜ਼ਾਂ ਸਿੱਖਣੀ ਚਾਹੀਦੀਆਂ, ਅੱਛੀਆਂ ਚੀਜ਼ਾਂ ਇਹਨਾਂ ਤੋਂ ਲੈ ਲਓ, ਜਿਹੜੀਆਂ ਇਹਨਾਂ ਦੀਆਂ ਮਾੜੀਆਂ ਉਹਨਾਂ ਨੂੰ ਸੁੱਟ ਦਿਓ। ਤਾਂ ਅਸੀਂ ਇੱਥੇ ਜ਼ਿਆਦਾ ਪ੍ਰਫੁੱਲਤ ਜਿਹੜੇ ਆ ਉਹ ਕਿਉਂ, ਹੁਣ ਸਾਨੂੰ ਜੋ ਪ੍ਰੋਬਲਮਾਂ ਬੱਚਿਆਂ ਦੀਆਂ ਜਾਂ ਕਿਵੇਂ ਵੀ ਉਹ ਜੋ ਆ ਰਹੀਆਂ ਹੈ, ਉਹ ਸਾਡੀਆਂ ਆਪ ਦੀਆਂ ਕ੍ਰੀਏਟ ਕੀਤੀਆਂ ਹੋਈਆਂ ਕਿ ਅਸੀਂ ਮਾਇਆ ਦੇ ਲਾਲਚੀ ਹੋ ਗਏ ਆ। ਉਹਨਾਂ ਦਿਨਾਂ ਦੇ ਵਿੱਚ ਇੱਕ ਘਰ ਦੇ ਵਿੱਚ 10-10 ਆਦਮੀ ਰਹਿੰਦੇ ਸੀ। ਹੁਣ ਇੱਕ ਘਰ ਦੇ ਵਿੱਚ 4 ਆਦਮੀ ਨਹੀਂ ਰਹਿ ਸਕਦੇ, ਉਹ 2 ਆਦਮੀ ਨੂੰ ਆਪਣਾ ਅੱਡ ਚਾਹੀਦਾ ਕਹਿੰਦੇ ਉਹ ਮੈਨੂੰ ਵੱਖਰਾ ਚਾਹੀਦਾ। ਸਾਨੂੰ ਆਪ ਦੀਆਂ ਖਾਸ਼ਾਂ ਜਿਹੜੀਆਂ ਅਸੀਂ ਉਹ ਘਟਾਉਣੀਆਂ ਚਾਹੀਦੀਆਂ। ਜਿਹੜਾ ਸਾਡੇ ਕੋਲੇ ਪੈਸਾ ਹੈ ਉਸ ਨੂੰ ਚੰਗੀ ਵਰਤੋਂ ਦੀ ਕਰਨੀ। ਚੰਗੀ ਵਰਤੋਂ ਕੀ ਆ? ਆਪਦੇ ਬੱਚਿਆਂ ਨੂੰ ਐਜੂਕੇਸ਼ਨ ਦੇਵੋ, ਕੰਮ ਘੱਟ ਕਰ ਲਓ। ਹਾਂਜੀ ਠੀਕ ਹੈ ਕਿ ਨਹੀਂ? ਮਤਲਬ ਕਿ ਵੀ ਉਸ ਤੁਸੀਂ ਦੇਖੋ, ਸਾਡਾ ਧਰਮ ਜਿਹੜਾ ਹੈਗਾ ਉਹ 3 ਚੀਜ਼ਾਂ ਸਾਨੂੰ ਸਿਖਾਉਂਦਾ ਹੈਗਾ: ਸਤ, ਸੰਤੋਖ ਤੇ ਦਇਆ। ਸਤ ਰੱਖੋ, ਸੰਤੋਖ ਜੋ ਕੁਝ ਤੁਹਾਡੇ ਕੋਲੇ ਹੈ ਉਸ ਦੇ ਵਿੱਚ ਹੀ ਆਪਦਾ ਗੁਜ਼ਾਰਾ ਕਰੋ। ਦਇਆ, ਕਿਸੇ ਆਦਮੀ ਦੇ ਉੱਤੇ ਦਇਆ ਕਰੋ। ਸਹੀ ਗੱਲ ਹੈ ਜੀ। ਉਸ ਦੇ ਉੱਤੇ ਆਪਦਾ ਦਇਆ ਕਰੋ। ਮਤਲਬ ਕਿ ਵੀ ਕੋਈ ਇਹ ਹੁਣ ਸਾਡਾ ਮੁਲਕ, ਜਦੋਂ ਇੱਥੇ ਹੁਣ ਸਾਡੇ ਬੱਚੇ ਹੋਏ, ਇਹਨਾਂ ਨੇ ਕਿਸੇ ਨੇ ਇੰਡੀਆ ਨਹੀਂ ਜਾਣਾ। ਇੰਡੀਆ ਇਹਨਾਂ ਦੇ ਵਿੱਚੋਂ ਕਿਸੇ ਨੇ ਨਹੀਂ ਜਾਣਾਗਾ, ਕਿਉਂਕਿ ਉਹਦਾ ਕਾਰਨ ਇਹ ਹੈ ਕਿ ਵੀ ਅਸੀਂ ਆਪ ਹੀ ਇੰਡੀਆ ਨੂੰ ਨਿੰਦੀ ਜਾਂਦੇ ਆ। ਤੇ ਇੰਡੀਆ, ਜਦੋਂ ਮੈਂ ਕਹਿੰਦਾ ਹੈਗਾ ਵੀ ਇੰਡੀਆ ਕੀ ਹੈਗਾ, ਪਰ ਜੇ ਕਰਕੇ ਅੱਜ ਤੁਸੀਂ ਇੰਡੀਆ 1 ਬਿਲੀਅਨ ਲੋਕ ਵਸਦੇ ਆ, ਉਹ ਕਿਤੋਂ ਨਾ ਕਿਤੋਂ ਖਾਂਦੇ ਆ, ਕਿਤੋਂ ਨਾ ਕਿਤੋਂ ਕੰਮ ਕਰਦੇ ਆ ਇੰਡੀਆ ਦੇ ਵਿੱਚ। ਹਾਂ ਠੀਕ ਆ, ਅਸੀਂ ਇੱਥੇ ਆਏ, ਸਾਨੂੰ ਇੱਥੇ ਉਹ ਬਹੁਤ ਵਧੀਆ, ਸਾਨੂੰ ਮਿਹਨਤ ਦਾ ਇੱਥੇ ਫਲ ਮਿਲਦਾ। ਜਿਹੜਾ ਬੰਦਾ ਮਿਹਨਤ ਕਰਦਾ ਉਸ ਦਾ ਫਲ ਮਿਲਦਾ। ਇੱਕ ਦੂਸਰੀ ਜਿਹੜੀ ਸਭ ਤੋਂ ਵੱਡੀ ਹੈ ਇਸ ਕੈਨੇਡਾ ਦੀ ਜਿਹੜੀ ਖੂਬਸੂਰਤ ਹੈ ਕਿ ਹਰ ਇੱਕ ਇਨਸਾਨ ਨੂੰ ਇਨਸਾਨ ਸਮਝਿਆ ਜਾਂਦਾ। ਪਰ ਉਹ ਮਤਲਬ ਕਿ ਸਾਨੂੰ ਵੀ ਇਹ ਚਾਹੀਦਾ ਵੀ ਹਰ ਇੱਕ ਇਨਸਾਨ ਨੂੰ ਇਨਸਾਨ ਸਮਝਣਾ ਚਾਹੀਦਾ। ਸਹੀ ਗੱਲ ਹੈ ਜੀ, ਸਹੀ ਗੱਲ ਹੈ। ਤੇ ਹੋਰ ਕੁਝ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ? ਸ਼ੇਅਰ ਮੈਂ ਤਾਂ ਸਿਰਫ ਇਹੀ ਕਰਨਾ ਚਾਹੁੰਦਾ ਹੈਗਾ ਕਿ ਸਭ ਤੋਂ ਜਿਹੜੀ ਵੱਡੀ ਮੇਰਾ ਤਾਂ ਮੈਸੇਜ ਇਹ ਹੈਗਾ ਕਿ ਆਪਦੇ ਬੱਚਿਆਂ ਨੂੰ ਪੜ੍ਹਾਓ। ਐਜੂਕੇਸ਼ਨ, ਹਾਂ, ਉਹ ਸਭ ਤੋਂ ਵੱਡੀ ਆਪਦੀ ਸਿਹਤ ਦਾ ਖਿਆਲ ਰੱਖੋ। ਹਾਂਜੀ ਠੀਕ ਹੈ ਨਹੀਂ? ਪੈਸੇ ਦਾ ਲਾਲਚ ਨਾ ਕਰੋ। ਪੈਸੇ ਦਾ ਲਾਲਚ ਨਾ ਕਰੋ। ਆਪਦੀ ਜਿੰਨਾ ਹੈ ਤੁਹਾਡੇ ਕੋਲੇ ਉਹਦੇ ਨਾਲ ਆਪਦਾ ਸਤ ਸੰਤੋਖ ਦੇ ਨਾਲ ਉਸਦਾ ਆਪਦਾ ਗੁਜ਼ਾਰਾ ਕਰੋ। ਤੇ ਆਪਦੇ ਆਪ ਨੂੰ ਜਿੰਨਾ ਵੀ ਇੱਕ ਬਿਹਤਰ ਇਨਸਾਨ ਬਣਾ ਸਕਦੇ ਹੋ ਉਹਨਾਂ ਬਿਹਤਰ ਇਨਸਾਨ ਬਣਾਓ। ਠੀਕ ਹੈ ਜੀ, ਸਹੀ ਗੱਲ ਹੈ ਜੀ। ਮੇਰਾ ਤਾਂ ਇਹ ਸੰਦੇਸ਼ ਹੈ, ਜਿਹੜੀ ਜੋ ਵੀ ਇੰਟਰਵਿਊ ਜਾਂ ਕੋਈ ਵੀ ਜਿਹੜੀ ਚੀਜ਼ ਹੈਗੀ ਹੈ, ਮਤਲਬ ਕਿ ਅਸੀਂ ਆਪ ਦੀ ਸਾਰੀ ਜਵਾਨੀ, ਸਾਰੇ ਦੇ ਸਾਰਾ ਜੋ ਵੀ ਕੁਛ ਆ ਉਹ ਅਸੀਂ ਇੱਥੇ ਲਾ ਦਿੱਤਾ ਹੈ। ਤੇ ਜੇ ਉਸ ਦਾ ਫਲ ਸਾਨੂੰ ਨਾ ਮਿਲਿਆ ਤਾਂ ਮਤਲਬ ਕਿ ਵੀ ਮੇਰੀਆਂ 3 ਬੇਟੀਆਂ, ਮੈਂ 3 ਬੇਟੀਆਂ, ਉਹਨਾਂ 3 ਬੇਟੀਆਂ ਨੂੰ ਮੈਂ ਆਪਣੇ ਯੂਨੀਵਰਸਿਟੀ ਤੱਕ ਐਜੂਕੇਸ਼ਨ ਦਿੱਤੀ। ਉਹ ਆਪਦੀ ਬਹੁਤ ਸੋਹਣੀ ਜੌਬ ਕਰ ਰਹੀਆਂ।
ਬਸ ਠੀਕ ਹੈ, ਥੈਂਕ ਯੂ ਅੰਕਲ ਜੀ ਸੋ ਮਚ, ਤੁਸੀਂ ਆਪਣੀ ਸਟੋਰੀ ਸ਼ੇਅਰ ਕੀਤੀ ਸਾਡੇ ਨਾਲ ਤੇ ਟਾਈਮ ਕੱਢਿਆ। ਹਾਂ, ਉਹਦੇ ਵਿੱਚੋਂ ਜੋ ਤੁਹਾਨੂੰ ਚੰਗਾ ਲੱਗਿਆ ਹਾਂਜੀ, ਉਹ ਨਹੀਂ ਰੱਖ ਜੀ, ਲਿਓ। ਸਾਰਾ ਕੁਝ ਹੀ ਰੱਖਿਆ, ਚੰਗਾ ਜੀ, ਸਾਰਾ ਕੁਝ ਹੀ ਨਹੀਂ, ਰੱਖਾਂਗੇ। ਹਾਂਜੀ, ਜਿਹੜਾ ਕੋ ਮਤਲਬ ਕਿ ਸਿਰਫ ਇਹੀ ਹੈ ਕਿ ਮੇਰਾ ਤਾਂ ਇਹੀ ਸਭ ਤੋਂ ਵੱਡਾ ਕਹਿਣਾ ਹੈਗਾ ਕਿ ਆਪਦੇ ਬੱਚਿਆਂ ਨੂੰ ਐਜੂਕੇਸ਼ਨ ਐਜੂਕੇਸ਼ਨ ਦਿਓ। ਹਾਂਜੀ, ਠੀਕ ਹੈ ਜੀ, ਚੰਗਾ ਜੀ। ਹਾਂਜੀ ਹਾਂਜੀ। ਚੰਗਾ।